Hello everyone, myself Raman SHARMA as an IELTS trainer। मैं अपने YouTube चैनल ਤੇ ਆਪਣੇ ਸਾਰੇ ਸਟੂਡੈਂਟਸ ਦੀ ਹੈਲਪ ਦੇ ਲਈ ਹਰ ਰੋਜ਼ YouTube ਦੇ ਉੱਤੇ IELTS ਦੀਆਂ ਵੀਡੀਓਜ਼ ਨੂੰ ਅਪਲੋਡ ਕਰਦਾ ਹੁੰਨਾ ਤੇ ਮੈਂ ਟਰਾਈ ਕਰਦਾ ਹੁੰਨਾ ਕਿ ਮੈਂ ਬੈਸਟ ਦਾ ਵੀ ਦੀ ਬੈਸਟ ਆਪਣੇ ਬੱਚੇ ਲਈ ਪ੍ਰੋਵਾਈਡ ਕਰਾਂ ਤੇ ਜਿਹਦੇ ਨਾਲ ਇੱਕ ਸਟੂਡੈਂਟ ਦਾ IELTS ਦੇ ਵਿੱਚ ਜਿਹੜਾ ਇੰਟਰਸਟ ਹੈ ਉਹ ਬਹੁਤ ਜ਼ਿਆਦਾ ਬਣ ਜੇ। क्योंकि बहुत सारे बच्चे आयल्स करते हैं तो बहुत सारे मैं कहना मोर देन 50% का बोर हो जाते हैं आयल्स करते हुए। तो मैं अपनी टीचिंग मेरी अपनी एक टेक्निक यह है कि एक बच्चे ਨੂੰ किस तरीके ਨਾਲ कंफर्ट जोन ਦੇ ਵਿੱਚ आयल्स ਨੂੰ क्लीयर करवाया जाए ਤੇ ਉਹਨੂੰ प्रॉपर टिप्स एंड ट्रिक्स किस वे ਨਾਲ प्रोवाइड ਕੀਤੀਆਂ ਜਾਣ ਤਾਂ ਜੋ ਆਪਣਾ ਐਗਜ਼ਾਮ ਹੈ ਜਿਹੜਾ ਉਹ ਫਸਟ ਅਟੈਂਪਟ ਦੇ ਵਿੱਚ ਕਰੈਕ ਕਰ ਸਕੇ। ਤੇ ਟੂ ਬੀ ਵੈਰੀ ਓਨੈਸਟ ਮੇਰੇ ਕੋਲੇ ਮੋਰ ਦੈਨ 50 स्टूडेंट्स ਦੇ 7+ ਬੈਂਡ ਦੇ ਜਿਹੜੇ ਰਿਜ਼ਲਟਸ ਨੇਗੇ ਉਹ ਪੈਂਡਿੰਗ ਪਏ ਆ ਤੇ ਮੈਂ ਹਾਲੇ ਤੱਕ ਅਪਲੋਡ ਨਹੀਂ ਕੀਤੇ ਤੇ ਉਹਦਾ ਸਭ ਤੋਂ ਵੱਡਾ ਰੀਜ਼ਨ ਹੈ ਆਪਣੇ ਕਿਸਾਨ ਜੋ ਸੰਘਰਸ਼ ਆਪਣਾ ਚੱਲ ਰਹੇਗਾ। ਤੇ ਟੂ ਬੀ ਵੈਰੀ ਓਨੈਸਟ ਮੇਰਾ ਆਪਦਾ ਦਿਲ ਵੀ ਨਹੀਂ ਕਰਦਾ ਕਿ ਮੈਂ ਬਹੁਤ ਕੰਗ੍ਰੈਚੁਲੇਸ਼ਨਸ ਕਰ ਕਰਕੇ ਵੀਡੀਓਜ਼ ਨੂੰ ਅਪਲੋਡ ਕਰਾਂ ਕਿਉਂਕਿ ਇੱਕ ਅੰਦਰੋਂ ਦਿਲ ਨਹੀਂ ਮੰਨਦਾ ਹੈਗਾ ਕਿਉਂਕਿ ਹਲੇ ਜਦੋਂ ਸਾਡੇ ਕਿਸਾਨ ਉੱਥੇ ਬੈਠੇ ਉਹਨਾਂ ਦੀ ਜਿੱਤ ਹੋਏਗੀ ਤਾਂ ਉਸ ਤੋਂ ਬਾਅਦ ਮੈਂ ਸਾਰੇ ਦੇ ਸਾਰੇ ਰਿਜ਼ਲਟਸ ਨੇ ਜਿਹੜੇ ਉਹ ਇਕੱਠੇ ਅਪਲੋਡ ਕਰੂੰਗਾ। ਤੇ ਪੜਾਉਣਾ ਇੱਕ ਮੇਰੀ ਚਾਹੇ ਮਜਬੂਰੀ ਕਹਿ ਲਓ ਚਾਹੇ ਬੱਚਿਆਂ ਦੀ ਨੀਡ ਕਹਿ ਲਓ ਇਹ ਮੈਨੂੰ ਸਰਦਾ ਨਹੀਂ ਹੈਗਾ ਇਸ ਕਰਕੇ ਮੈਨੂੰ ਵੀਡੀਓਜ਼ ਬਣਾਉਣੀਆਂ ਪੈਂਦੀਆਂ ਨੇ। ਪਰ ਜਿਹੜੀ ਵੀ ਰਿਜ਼ਲਟ ਸੀ ਜਿੰਨੀਆਂ ਵੀ ਵੀਡੀਓਜ਼ ਨੇਗੀਆਂ ਉਹ ਜਦੋਂ ਸਾਡੇ ਕਿਸਾਨ ਮੋਰਚਾ ਫਤਿਹ ਕਰਕੇ ਵਾਪਸ ਆਪਣੇ ਆਪਣੇ ਘਰਾਂ ਨੂੰ ਪਰਤਣਗੇ ਉਸ ਟਾਈਮ ਮੈਂ ਵਧਾਈ ਪਾਤਰ ਦੀਆਂ ਵੀਡੀਓਜ਼ ਨੇ ਜਿਹੜੀਆਂ ਉਹ ਵੀ ਅਪਲੋਡ ਕਰੂੰਗਾ। ਅੱਜ ਦੀ ਜੋ ਮੈਂ ਵੀਡੀਓ ਬਣਾਉਣ ਲੱਗਿਆ ਤੇ ਸਭ ਤੋਂ ਇੰਪੋਰਟੈਂਟ ਵੀਡੀਓ ਹੈ ਕਿਉਂਕਿ ਜਿੰਨੇ ਬੱਚੇ ਚਾਹੇ ਉਹ ਐਕੈਡੈਮਿਕ ਦੇ ਆ ਚਾਹੇ ਜਰਨਲ ਦੇ ਆ ਉਹਨਾਂ ਨੂੰ ਕੀ ਚਾਹੀਦਾ ਐਸੇ ਲਿਖਣਾ ਪਏਗਾ ਮਤਲਬ ਕਿ ਰਾਈਟਿੰਗ ਟਾਸਕ 2 ਹੈ ਜਿਹੜਾ ਉਹ ਲਿਖਣਾ ਪਏਗਾ ਹੀ ਪਏਗਾ। ਰਾਈਟਿੰਗ ਟਾਸਕ 2 ਨੂੰ ਲਿਖਣ ਦੇ ਲਈ ਇੰਟਰੋਡਕਸ਼ਨ ਦੇ ਵਿੱਚ ਇੱਕ ਸਭ ਤੋਂ ਇੰਪੋਰਟੈਂਟ ਲਾਈਨ ਹੁੰਦੀ ਹੈ ਜਿਹਦਾ ਨਾਮ ਹੁੰਦਾ ਹੈ ਥੀਸਿਸ ਲਾਈਨ। ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿੰਨੀ ਕਾਈਂਡ ਦੇ ਐਸੇਜ਼ ਨੇਗੇ ਜਿੰਨੀਆਂ ਵੀ ਤਰ੍ਹਾਂ ਦੇ ਚਾਹੇ ਉਹ ਪ੍ਰੋਬਲਮ ਸੋਲੂਸ਼ਨ ਹੈ ਐਡਵਾਂਟੇਜ ਡਿਸਐਡਵਾਂਟੇਜ ਕੋਈ ਵੀ ਜਿੰਨੀਆਂ ਵੀ ਕਾਈਂਡ ਦੇ ਐਸੇਜ਼ ਨੇ ਮੈਂ ਤੁਹਾਨੂੰ ਪ੍ਰੋਪਰਲੀ ਆਪਦੀਆਂ ਹੈਂਡ ਰਿਟਨ ਥੀਸਿਸ ਲਾਈਨ ਸਾਰੀਆਂ ਇੱਕ ਇੱਕ ਕਰਕੇ ਪੜਾਉਂਗਾ। ਮਤਲਬ ਲਗਭਗ ਲਾ ਕੇ ਚਲੋ ਜੀ 7 ਜਾਂ 8 ਕਾਈਂਡ ਦੇ ਆਪਣੇ ਕੋਲੇ ਐਸੇ ਨੇ ਤਾਂ 7 ਦਾ 8 ਪੂਰੀਆਂ ਕਾਈਂਡ ਦੀਆਂ ਮੈਂ ਤੁਹਾਨੂੰ ਥੀਸਿਸ ਲਾਈਨ ਜਿਹੜੀਆਂ ਉਹ ਕਰਵਾਉਂਗਾ ਤੇ ਐਗਜ਼ਾਮ ਦੇ ਵਿੱਚ ਤੁਸੀਂ ਪ੍ਰੋਪਰ ਸੇਮ ਦਾ ਸੇਮ ਥੀਸਿਸ ਲਾਈਨ ਹੈ ਜਿਹੜਾ ਮੇਰਾ ਆਪਦਾ ਲਿਖਿਆ ਹੋਇਆ ਤੁਸੀਂ ਉਸ ਨੂੰ ਪ੍ਰੋਪਰਲੀ ਉੱਥੇ ਰਾਈਟ ਡਾਊਨ ਕਰਕੇ ਆਏ ਹੋ। ਨੰਬਰ 1 ਨਾ ਤਾਂ ਤੁਹਾਡੀ ਕੋਈ ਮਿਸਟੇਕ ਹੋਏਗੀ ਤੇ ਨੰਬਰ 2 ਪ੍ਰੋਪਰਲੀ ਮੈਂ ਕਹਿੰਦਾ ਮਾਡਰਨ ਡਿਜ਼ਾਈਨ ਕਰਕੇ ਪ੍ਰੋਪਰਲੀ ਐਕੂਰੇਟ ਕਰਕੇ ਤੇ ਮੈਂ ਕਹਿੰਦਾ ਕੰਪਲੈਕਸ ਬਣਾ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਨਿਊ ਸਟਾਈਲ ਦੇ ਵਿੱਚ ਮੈਂ ਥੀਸਿਸ ਲਾਈਨਾਂ ਜਿਹੜੀਆਂ ਉਹ ਬਣਾਈਆਂ ਨੇਗੀਆਂ। ਤਾਂ ਮੈਂ ਉਮੀਦ ਕਰੂੰਗਾ ਕਿ ਜਿੰਨੀ ਵਧੀਆ ਮੈਂ ਤੁਹਾਨੂੰ ਹੁਣ ਦੱਸ ਕੇ ਹਟਿਆ ਇਸ ਤੋਂ ਵਧੀਆ ਮੈਂ ਤੁਹਾਨੂੰ ਪੜਾਵਾਂ ਤੇ ਪੜਾਉਣ ਤੋਂ ਬਾਅਦ ਕਿਸੇ ਵੀ ਬੱਚੇ ਨੂੰ ਇਹ ਥੀਸਿਸ ਲਾਈਨ ਦੇ ਵਿੱਚ ਪ੍ਰੋਬਲਮ ਨਾ ਆਵੇ ਕਿਉਂਕਿ ਸਾਰਿਆਂ ਨੂੰ ਇੱਕ ਚੀਜ਼ ਪਤਾ ਹੈ ਨਾ ਕਿ ਫਰਸਟ ਇੰਪ੍ਰੈਸ਼ਨ ਇਜ਼ ਦਾ ਲਾਸਟ ਇੰਪ੍ਰੈਸ਼ਨ। ਜਦੋਂ ਤੁਹਾਡਾ ਐਸੇ ਹੈ ਜਿਹੜਾ ਉਹ ਸ਼ੁਰੂ ਹੋਏਗਾ ਤਾਂ ਬਿਲਕੁਲ ਸਟਾਰਟਿੰਗ ਦੇ ਵਿੱਚ ਹੀ ਥੀਸਿਸ ਲਾਈਨ ਆਏਗੀ। ਸੋ ਆਪਾਂ ਵਿਦਆਊਟ ਟਾਈਮ ਨੂੰ ਵੇਸਟ ਕਰੇ ਆਪਾਂ ਥੀਸਿਸ ਲਾਈਨ ਨੂੰ ਇੱਕ ਵਾਰ ਕਰਨਾ ਸ਼ੁਰੂ ਕਰਦੇ ਹਾਂ ਤੇ ਮੈਂ ਉਮੀਦ ਕਰੂੰਗਾ ਕਿ ਸਾਰਿਆਂ ਨੂੰ ਬਹੁਤ ਹੀ ਸਿੰਪਲ ਤੇ ਵਧੀਆ ਤਰੀਕੇ ਨਾਲ ਇਹ ਸਮਝ ਆਇਆ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਮੈਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀ ਤੁਹਾਨੂੰ ਇੱਕ ਰਿਕੁਐਸਟ ਕਰ ਸਕਦਾ ਕਿ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਆਪਣੇ ਦੋਸਤ ਮਿੱਤਰਾਂ ਨਾਲ ਇਹਨੂੰ ਸ਼ੇਅਰ ਕਰੋ ਤਾਂ ਜੋ ਮੇਰਾ ਹੌਸਲਾ ਵਧੇ। ਜੇਕਰ ਵੀਡੀਓ ਵਧੀਆ ਲੱਗੇ ਜੇ ਤੁਹਾਨੂੰ ਲੱਗਦਾ ਕਿ ਇਹ ਤੁਹਾਨੂੰ ਵੈਲਿਊਏਬਲ ਵੀਡੀਓ ਹੈ ਤੁਹਾਡੇ ਲਈ ਤਾਂ ਪਲੀਜ਼ ਵੀਡੀਓ ਨੂੰ ਥੰਬਸ ਅਪ ਇੱਕ ਜ਼ਰੂਰ ਦਿਆ ਕਰੋ ਤੇ ਮੈਨੂੰ ਪ੍ਰੋਪਰ ਪਤਾ ਲੱਗਦਾ ਕਿ ਮੇਰੇ ਕਿੰਨੇ ਸਟੂਡੈਂਟ ਨੇ ਬਹੁਤ ਇੰਟਰਸਟ ਨਾਲ ਵੀਡੀਓਜ਼ ਨੂੰ ਦੇਖਦੇ ਆ ਤੇ ਮੈਂ ਹਰ ਰੋਜ਼ ਆਪਣੇ ਚੈਨਲ ਦੇ ਉੱਤੇ ਕੋਈ ਨਾ ਕੋਈ IELTS ਦੀ ਟ੍ਰਿਕ ਦੀ ਨਵੀਂ ਤੋਂ ਨਵੀਂ ਵੀਡੀਓ ਹੈ ਜਿਹੜੀ ਅਪਲੋਡ ਕਰਦਾ ਰਹੂੰਗਾ। ਸੋ ਵਿਦਆਊਟ ਵੇਸਟਿੰਗ ਅ ਟਾਈਮ ਲੈਟਸ ਗੋ ਔਨ ਕੰਪਿਊਟਰ ਸਕਰੀਨ ਡੂ ਥੀਸਿਸ ਲਾਈਨ। ਜਿਵੇਂ ਕਿ ਮੈਂ ਤੁਹਾਨੂੰ ਹੁਣ ਸਮਝਾ ਕੇ ਹਟਿਆਂਗਾ ਕਿ ਅੱਜ ਦੀ ਜੋ ਮੇਨ ਵੀਡੀਓ ਆਪਾਂ ਬਣਾਉਣ ਲੱਗੇ ਆ ਉਹ ਬਣਾਉਣ ਲੱਗਿਆ ਥੀਸਿਸ ਲਾਈਨ ਦੇ ਉੱਤੇ ਤੇ ਮੈਂ ਬੜੇ ਹੀ ਸਿੰਪਲ ਤਰੀਕੇ ਨਾਲ ਤੁਹਾਨੂੰ ਸਮਝਾ ਦੂੰਗਾ ਤੇ ਐਗਜ਼ਾਮ ਦੇ ਵਿੱਚ ਤੁਸੀਂ ਕਦੇ ਵੀ ਮਾਰ ਨਹੀਂ ਖਾਓਗੇ। ਥੀਸਿਸ ਲਾਈਨ ਇਹ ਮੇਨ ਟੌਪਿਕ ਹੈਗਾ ਤੇ ਫਸਟ ਜਿਹੜਾ ਟੌਪਿਕ ਆਉਂਦਾ ਆਪਣਾ ਅਗਰੀ ਔਰ ਡਿਸਐਗਰੀ। ਜਦੋਂ ਤੁਹਾਨੂੰ ਐਗਜ਼ਾਮ ਦੇ ਵਿੱਚ ਨਾ ਅਗਰੀ ਔਰ ਡਿਸਐਗਰੀ ਦੇ ਬਾਰੇ ਪੁੱਛਿਆ ਗਿਆ ਤਾਂ ਸੌਖੇ ਸ਼ਬਦਾਂ ਦੇ ਵਿੱਚ ਜਿਆਦਾ ਤੁਹਾਡੇ 2 ਬਾਡੀ ਪੈਰਾਗ੍ਰਾਫ ਨੇ ਉਹ ਕੱਲੇ ਅਗਰੀ ਦੇ ਹੋਣ ਜਾਂ ਤੁਹਾਡੇ ਜਿਹੜੇ 2 ਬਾਡੀ ਪੈਰਾਗ੍ਰਾਫ ਨੇ ਉਹ ਕੱਲੇ ਡਿਸਐਗਰੀ ਦੇ ਹੋਣ। ਪਾਰਸ਼ਲੀ ਨਹੀਂ ਹੁੰਦਾ ਇਹ ਚ ਜਾਂ ਤੁਸੀਂ ਕੱਲੇ ਅਗਰੀ ਹੋ ਸਕਦੇ ਹੋ ਜਾਂ ਕੱਲਾ ਡਿਸਐਗਰੀ ਹੋ ਸਕਦੇ ਹੋ। ਇਹ ਥੀਸਿਸ ਨੂੰ ਲਿਖਣ ਦਾ ਸਭ ਤੋਂ ਵਧੀਆ ਤਰੀਕਾ ਇਹ ਆ I agree with this notion। ਇਹ ਬੜਾ ਸਭ ਤੋਂ ਪਹਿਲਾਂ ਲਿਖ ਦਿਓ I agree with this notion। ਜੇ ਤੁਸੀਂ disagree ਤਾਂ ਬਸ agree ਕਰੇ I disagree with this notion ਉਹ ਸਰ due to ਕਿਹਦੇ ਕਰਕੇ ਟਾਸਕ ਸਟੇਟਮੈਂਟ 1 ਐਂਡ ਟਾਸਕ ਸਟੇਟਮੈਂਟ 2 ਜੋ ਤੁਸੀਂ ਬਾਡੀ ਪੈਰਾਗ੍ਰਾਫ ਦੇ ਵਿੱਚ ਪਹਿਲੇ ਚ ਗੱਲ ਕਰਨੀ ਹੈ ਉਹ ਟਾਸਕ ਸਟੇਟਮੈਂਟ 1 ਹੋ ਗਿਆ
ਉਹਦਾ ਇੱਕ ਪੁਆਇੰਟ, ਜੋ ਤੁਸੀਂ ਬੋਡੀ ਪੈਰਾਗ੍ਰਾਫ 2 ਚ ਗੱਲ ਕਰਨੀ ਹੈ ਉਹਦਾ ਇੱਕ ਪੁਆਇੰਟ। ਐਗਜ਼ਾਮਪਲ ਦਿੰਦਾ, ਜੇ ਤੁਹਾਨੂੰ ਟੌਪਿਕ ਆ ਗਿਆ ਕਿ ਅੱਜ ਕੱਲ੍ਹ ਲੋਕ ਸ਼ਹਿਰਾਂ ਦੇ ਵਿੱਚ ਜ਼ਿਆਦਾ ਮੂਵ ਹੋ ਰਹੇ ਨੇ, ਡੂ ਯੂ ਅਗਰੀ ਔਰ ਡਿਸਅਗਰੀ? ਹੁਣ ਡੈਫੀਨੇਟਲੀ ਲੋਕ ਜਾ ਤਾਂ ਰਹੇ ਨੇਗੇ। ਹੁਣ ਮੇਰੇ ਕੋਲ ਮੈਂ ਬੋਡੀ 1 ਦੇ ਵਿੱਚ ਗੱਲ ਕਰੂੰਗਾ ਵੀ ਉਹਨਾਂ ਨੂੰ ਨੌਕਰੀ ਦੇ ਜਿਹੜੇ ਚਾਂਸ ਨੇ ਉਹ ਵਧੀਆ ਮਿਲਦੇ ਨੇ, ਤੇ ਜਿਹੜਾ ਮੈਂ ਬੋਡੀ 2 ਚ ਲਿਖੂੰਗਾ ਮੈਂ ਕਹੂੰਗਾ ਕਿ ਉਹਨਾਂ ਨੂੰ ਉੱਥੇ ਫੈਸਿਲਿਟੀਜ਼ ਨੇ ਜਿਹੜੀਆਂ ਉਹ ਬਹੁਤ ਵਧੀਆ ਮਿਲਦੀਆਂ ਨੇ। ਤਾਂ ਸਿੰਪਲ ਦੀ ਸ਼ੁਰੂ ਤੋਂ ਹੀ ਵੀ ਆਈ ਅਗਰੀ ਵਿਦ ਦਿਸ ਨੋਸ਼ਨ ਡਿਊ ਟੂ एम्प्लॉयमेंट एंड बैटर लाइफ स्टाइल। ठीक है ना, नवा रिवाज चल पिया, नवा ट्रेंड चल पिया कि जिहड़ी थीसिस लाइन है ना पुत, ਉਹਦੇ ਵਿੱਚ ਹੀ ਆਪਾਂ ਦੋਨੇ ਪੁਆਇੰਟਸ ਨੂੰ ਐਕਸਪਲੇਨ ਕਰ ਦਾਂਗੇ ਕਿ ਮੈਂ ਬੋਡੀ 1 ਚ ਕਿਹਦੀ ਗੱਲ ਕਰਨੀ ਹੈ ਤੇ ਬੋਡੀ 2 ਦੇ ਵਿੱਚ ਕਿਹਦੀ ਗੱਲ ਕਰਨੀ ਹੈ। ਇਸ ਤੋਂ ਜਿਹੜੀ ਅਗਲੀ ਚੀਜ਼ ਆਉਂਦੀ ਹੈ ਉਹ ਹੈਗਾ ਟੂ ਵਟ ਐਕਸਟੈਂਟ ਅਗਰੀ ਔਰ ਡਿਸਅਗਰੀ। ਪਹਿਲਾਂ ਤਾਂ ਕੱਲਾ ਅਗਰੀ ਔਰ ਡਿਸਅਗਰੀ ਸੀਗਾ, ਤੇ ਇਹ ਚ ਟੂ ਵਟ ਐਕਸਟੈਂਟ ਅਗਰੀ ਡਿਸਅਗਰੀ ਦੇ ਵਿੱਚ ਨਾ ਤੁਹਾਡੇ 3 ਬੋਡੀ ਪੈਰਾਗ੍ਰਾਫ ਬਣਦੇ ਆ। 2 ਜਿਹੜੇ ਬੋਡੀ ਪੈਰਾਗ੍ਰਾਫ ਬਣਦੇ ਨੇ ਉਹ ਜਿਹਦੀ ਤੁਸੀਂ ਥੀਸੀ ਲਿਖਦੇ ਹੋ, ਜੇ ਅਗਰੀ ਹੈ ਤਾਂ 2 ਪੈਰੇ ਅਗਰੀ ਦੇ 1 ਡਿਸਅਗਰੀ ਦਾ, ਜੇ ਥੀਸੀ ਦੇ ਵਿੱਚ ਤੁਸੀਂ ਡਿਸਅਗਰੀ ਲਿਖਿਆ ਤਾਂ 2 ਪੈਰੇ ਡਿਸਅਗਰੀ ਦੇ ਤੇ 1 ਅਗਰੀ ਦਾ। ਮਤਲਬ ਸੌਖੇ ਤਰੀਕੇ ਨਾਲ ਸਮਝਾਉਣਾ ਤੁਹਾਨੂੰ, ਸੁਣੋ। ਸ਼ੁਰੂ ਕੀ ਕਰਨਾ ਹੈ, ਆਏ ਲਾਰਜਲੀ ਲਿਖ ਕੇ, ਹੁਣ ਜੇ ਤੁਸੀਂ ਅਗਰੀ ਹੋ ਤਾਂ ਅਗਰੀ, ਜੇ ਤੁਸੀਂ ਡਿਸਅਗਰੀ ਤਾਂ ਡਿਸਅਗਰੀ, ਦੋਨਾਂ ਚੋਂ ਇੱਕ। ਆਏ ਲਾਰਜਲੀ ਅਗਰੀ ਵਿਦ ਦਾ ਸੈਡ ਨੋਸ਼ਨ, ਜਿਹੜਾ ਨੋਸ਼ਨ मैं कहने लग्या मैं ਉਹਦੇ ਨਾਲ ਬਿਲਕੁਲ ਅਗਰੀ ਹਾਂ। ਡਿਊ ਟੂ ਉਹੀ ਗੱਲ, ਟਾਸਕ ਸਟੇਟਮੈਂਟ 1 ਜੋ ਬੋਡੀ ਪੈਰਾਗ੍ਰਾਫ 1 ਦੇ ਵਿੱਚ ਲਿਖੋਗੇ ਤੇ ਜੋ ਬੋਡੀ ਪੈਰਾਗ੍ਰਾਫ 2 ਦੇ ਵਿੱਚ ਲਿਖੋਗੇ, ਬਸ ਉਹ ਤੁਸੀਂ ਡਾਇਰੈਕਟਲੀ ਇਹਦੇ ਵਿੱਚ ਹੀ ਲਿਖ ਦੇਣੀ ਆ। ਬਸ ਇਹ ਗੱਲ ਯਾਦ ਰੱਖਿਓ, ਟੂ ਵਟ ਐਕਸਟੈਂਟ ਵਾਲੇ ਐਸੇ ਦੇ ਵਿੱਚ ਜਦੋਂ ਆਪਣਾ ਥੀਸਿਸ ਦੇ ਵਿੱਚ ਜੇ ਅਗਰੀ ਲਿਖਿਆ ਤਾਂ ਉਹਦੇ 2 ਪੈਰਾਗ੍ਰਾਫ ਅਗਰੀ ਦੇ ਤੇ 1 ਪੈਰਾ ਡਿਸਅਗਰੀ ਦਾ। ਇਹ ਰੂਲ ਹੈਗਾ, ਠੀਕ ਹੈ, ਕਿਉਂਕਿ ਇਹ 70-30 ਹੁੰਦਾ, ਪਾਰਸ਼ਲੀ ਹੁੰਦਾ ਹੈਗਾ ਇਹ। ਠੀਕ ਆ, ਤਾਂ ਇਹ ਥੀਸਿਸ ਨੂੰ ਬਿਲਕੁਲ ਸੇਮ ਦਾ ਸੇਮ ਤੁਸੀਂ ਐਗਜ਼ਾਮ ਦੇ ਵਿੱਚ ਲਿਖਿਆ ਹੀ ਹੋ। ਤੁਹਾਡਾ ਸਕੋਰ ਕਦੇ ਵੀ ਅਗਰੀ ਡਿਸਅਗਰੀ ਤੇ ਟੂ ਵਟ ਐਕਸਟੈਂਟ ਅਗਰੀ ਡਿਸਅਗਰੀ ਦਾ ਕਦੇ ਵੀ ਖਰਾਬ ਨਹੀਂ ਜਾਏਗਾ। ਇਸ ਤੋਂ ਜਿਹੜਾ ਬਾਕੀ ਕਿਸੇ ਨੂੰ ਲਿਖਣ ਦੀ ਲੋੜ ਨਹੀਂ ਹੈਗੀ, ਲਾਈਨਾਂ ਬੜੇ ਆਰਾਮ ਨਾਲ ਦੇਖੋ। ਥਰਡ ਜਿਹੜਾ ਐਸੇ ਆ ਪੁੱਤ ਉਹ ਹੈਗਾ ਐਡਵਾਂਟੇਜ ਐਂਡ ਡਿਸਐਡਵਾਂਟੇਜ। ਠੀਕ ਆ, ਤਾਂ ਆਪਾਂ ਇਹਦੀ ਜਿਹੜੀ ਥੀਸਿਸ ਹੈ ਉਹ ਬੜੇ ਵਧੀਆ ਤਰੀਕੇ ਨਾਲ ਲਿਖ ਸਕਦੇ ਹਾਂ। This essay will shed some light on the advantages and disadvantages of this notion। ਜਾਂ ਤਾਂ ਇਹਨੂੰ ਤੁਸੀਂ ਇਸ ਤਰੀਕੇ ਨਾਲ ਲਿਖ ਸਕਦੇ ਹੋ, ਜਾਂ ਤੁਸੀਂ ਇੱਕ ਹੋਰ ਲਾਈਨ ਵੀ ਆਪਣੇ ਲਿਖੀ ਹੋਈ ਹੈ, this essay will explicate, explicate ਹੁੰਦਾ ਐਕਸਪਲੇਨ ਕਰਨਾ। ਠੀਕ ਹੈ, ਜਾਂ ਇਹਨੂੰ ਆਪਾਂ ਆਰਟੀਕੂਲੇਟ ਵੀ ਕਹਿ ਦਿੰਦੇ ਆ। this essay will articulate its advantages and disadvantages in the following paragraph। ਮੈਂ ਕਹਿੰਦਾ ਜਿਹੜੀ ਦੂਜੇ ਨੰਬਰ ਤੇ ਨਾ ਇਹ ਬਹੁਤ ਵਧੀਆ ਵੀ ਜਿਹੜਾ ਨਾਲ ਦਾ ਐਗਜ਼ਾਮੀਨਰ ਨੂੰ ਦੇਖੋ, ਤੁਸੀਂ ਜਦੋਂ ਐਵੇਂ ਦਾ ਵਰਡ ਲਿਖਿਆ ਹੋਗਾ ਬੱਚੇ, ਆਰਟੀਕੂਲੇਟ ਲਿਖਿਆ ਹੋਗਾ ਜਾਂ ਐਕਸਪਲੀਕੇਟ ਲਿਖਿਆ ਹੋਗਾ, ਤਾਂ ਤੁਹਾਡਾ ਲੈਕਸੀਕਲ ਰਿਸੋਰਸਿਸ ਪਤਾ ਲੱਗ ਜੂ ਵੀ ਬੰਦੇ ਨੂੰ ਜਿਹੜੀ ਵੋਕੈਬਲਰੀ ਹੈ ਉਹ ਬਹੁਤ ਅੱਛੇ ਤਰੀਕੇ ਨਾਲ ਆਉਂਦੀ ਹੈਗੀ। ਸੋ ਜਿਹੜਾ ਐਡਵਾਂਟੇਜ ਐਂਡ ਡਿਸਐਡਵਾਂਟੇਜ ਦਾ ਐਸੇ ਹੈਗਾ, ਤੁਸੀਂ ਉਹਦੇ ਵਿੱਚ ਪ੍ਰੋਪਰਲੀ ਆਹ ਲਾਈਨ ਮੈਂਸ਼ਨ ਕਰਕੇ ਆਉਣੀ ਆ ਕਿ ਦਿਸ ਐਸੇ ਵਿਲ ਐਕਸਪਲੀਕੇਟ ਜਾਂ ਆਰਟੀਕੂਲੇਟ। ਲਿਖਣ ਨੂੰ ਤਾਂ ਆਪਾਂ ਐਕਸਪਲੇਨ ਵੀ ਲਿਖ ਸਕਦੇ ਹਾਂ, ਪਰ ਤੁਹਾਡਾ ਥੋੜਾ ਇੰਪ੍ਰੈਸ਼ਨ ਜਿਹੜਾ ਉਹ ਵਧੀਆ ਪਏਗਾ। ਠੀਕ ਹੈ, this essay will explicate its advantages and disadvantages in following paragraph। following paragraph ਕੀ ਹੋ ਗਿਆ ਕਿ ਆਉਣ ਵਾਲੇ ਪੈਰਾਗ੍ਰਾਫ ਦੇ ਵਿੱਚ। that's it। ਲਗਭਗ ਸਾਰੀਆਂ ਥੀਸਿਸ ਸੇਮ ਹੀ ਹੁੰਦੀਆਂ ਨੇ, ਮਾੜਾ ਮੋਟਾ ਫਰਕ ਹੈ, ਤੇ ਤੁਸੀਂ ਪ੍ਰੋਪਰ ਸੇਮ ਦਾ ਸੇਮ ਲਿਖਿਆ ਹੋ ਐਗਜ਼ਾਮ ਦੇ ਵਿੱਚ, ਕਦੇ ਵੀ ਮਾਰ ਨਹੀਂ ਖਾਂਦੇ ਹੈਗੇ। ਠੀਕ ਹੈ, ਤੇ ਮਿਸਟੇਕ ਤਾਂ ਇਹ 'ਚ ਇੱਕ ਅੱਖਰ ਦੀ ਵੀ ਮਿਸਟੇਕ ਨਹੀਂ ਹੈਗੀ। ਠੀਕ ਆ, ਉਸ ਤੋਂ ਬਾਅਦ ਇੱਕ ਐਸੀ ਦੀ ਕਾਈਂਡ ਹੈ ਐਡਵਾਂਟੇजेस ਆਊਟਵੇ ਡਿਸਐਡਵਾਂਟੇਜ। ਪਹਿਲਾਂ ਤਾਂ ਐਡਵਾਂਟੇजेस ਐਂਡ ਡਿਸਐਡਵਾਂਟੇਜ ਸੀਗਾ, ਤੇ ਹੁਣ ਥੋੜਾ ਚੇਂਜ ਹੋ ਗਿਆ, ਐਡਵਾਂਟੇजेस ਆਊਟਵੇ ਡਿਸਐਡਵਾਂਟੇਜ ਵਿੱਚ ਆ ਗਿਆ। ਤੇ ਇਹ 'ਚ ਕੀ ਲਿਖਣਾ ਪੁੱਤ, ਆਈ ਬਿਲੀਵ ਦੈਟ, ਮੈਂ ਬਿਲੀਵ ਕਰਦਾ, ਇਟਸ ਐਡਵਾਂਟੇजेस ਆਰ ਓਵਰਲੈਪਿੰਗ ਇਟਸ ਡਿਸਐਡਵਾਂਟੇजेस ਹੈ। ਮਤਲਬ ਜਦੋਂ ਆਪਾਂ ਨੇ ਕਹਿਣਾ ਹੈਗਾ ਕਿ ਮੈਂ ਬਿਲੀਵ ਕਰਦਾ ਕਿ ਇਹਦੇ ਫਾਇਦੇ ਉਹ ਜ਼ਿਆਦੇ ਆ, ਨੁਕਸਾਨ ਤਾਂ ਮਾੜਾ ਮੋਟਾ ਹੈਗਾ, ਤਾਂ ਆਪਾਂ ਇੱਥੇ ਲਿਖ ਸਕਦੇ ਹਾਂ ਆਈ ਬਿਲੀਵ ਦੈਟ ਇਟਸ ਐਡਵਾਂਟੇजेस ਆਰ ਓਵਰਲੈਪਿੰਗ ਇਟਸ ਡਿਸਐਡਵਾਂਟੇजेस। ਜੇ ਮੰਨ ਕੇ ਚਲੋ ਕਈ ਵਾਰ ਟੌਪਿਕ ਦੇ ਵਿੱਚ ਆ ਗਿਆ ਕਿ ਇਹਦੇ ਤਾਂ ਨੁਕਸਾਨ ਜ਼ਿਆਦੇ ਨੇ ਤੇ ਫਾਇਦਾ ਘੱਟ ਹੈ, ਬਸ ਉਹ ਥੋੜਾ ਵਰਡ ਚੇਂਜ ਹੋ ਜਾਊਗਾ, ਆਈ ਬਿਲੀਵ ਦੈਟ ਇਟਸ ਡਿਸਐਡਵਾਂਟੇजेस ਆਰ ਓਵਰਲੈਪਿੰਗ ਇਟਸ ਐਡਵਾਂਟੇजेस। ਤੁਹਾਡੀ ਆਪਣੀ ਮਰਜ਼ੀ ਹੈ ਕਿ ਤੁਸੀਂ ਕਿਹੜੀ ਸਾਈਡ ਜਾਣਾ ਹੈਗਾ। ਹੁਣ ਤੱਕ ਆਪਾਂ ਨੇ ਅਗਰੀ ਤੇ ਡਿਸਅਗਰੀ, ਟੂ ਵਟ ਐਕਸਟੈਂਟ ਅਗਰੀ ਡਿਸਅਗਰੀ, ਐਡਵਾਂਟੇਜ ਡਿਸਐਡਵਾਂਟੇਜ, ਐਡਵਾਂਟੇਜ ਆਊਟਵੇ ਡਿਸਐਡਵਾਂਟੇਜ ਹੈ। ਤੇ ਜਿਹੜੀ 5th ਕਾਈਂਡ ਹੈ ਇਹ ਬੜੀ ਇੰਪੋਰਟੈਂਟ ਹੈ ਤੇ ਆਮ ਤੌਰ ਤੇ ਪੇਪਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਪੁੱਤ, ਬੋਥ ਵਿਊ ਐਂਡ ਓਪੀਨੀਅਨ। ਇਹ ਬੜੀ ਵੱਡੀ ਚੀਜ਼ ਹੈਗੀ, ਧਿਆਨ ਨਾਲ ਦੇਖੋ।
नीचे वाली देखना एक बार, ठीक है। दिस एसे विल इंटेंड टू एनालाइज बोथ द व्यूज along with my perspective। ਤੁਸੀਂ ਨੀਚੇ ਵਾਲੀ ਲਾਈਨ ਯਾਦ ਰੱਖੋ, ਪੇਪਰ ਦੇ ਵਿੱਚ ਸਕੋਰ ਤੁਹਾਡਾ 100% ਆਏਗਾ ਹੀ ਆਏਗਾ ਕਿ ਇਹ ਜਿਹੜਾ ਐਸੇ ਹੈ will intend to analyze both the views, both the notion भी लिख सकते हो पर उरे both the views जच रहेगा along with my perspective। along with my perspective ਦਾ ਮਤਲਬ ਹੈ ਕਿ ਮੇਰੇ ਨਾਲ ਮੈਂ ਆਪਣੇ ਵਿਚਾਰ ਵੀ ਦੇਵਾਂਗਾ, ਮੇਰੇ ਵਿਊ ਵੀ ਦੇਵਾਂਗਾ। ਤਾਂ ਤੁਸੀਂ ਹੋਰ ਕੋਈ ਲਾਈਨ ਨਾ ਯਾਦ ਕਰਿਓ, ਕੱਲੀ ਥੀਸਿਸ ਦੀ ਨੀਚੇ ਵਾਲੀ ਇਹ ਲਾਈਨ ਯਾਦ ਕਰ ਲਓ। ਤੇ ਜੇਕਰ ਕਿਸੇ ਨੇ ਉੱਪਰਲੀ ਲਾਈਨ ਨੂੰ ਲਿਖਣਾ ਉਹ ਤੁਹਾਡੀ ਆਪਣੀ ਚੋਇਸ ਹੈ, ਪਰ ਮੇਰਾ ਬੈਸਟ ਐਕਸਪੀਰੀਅੰਸ ਹੈ ਕਿ ਤੁਸੀਂ ਨੀਚੇ ਵਾਲੀ ਲਾਈਨ ਨੂੰ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਇੱਕ ਕਾइंड ਆਉਂਦੇ ਬੱਚੇ ਪ੍ਰੋਬਲਮ ਤੇ ਸੋਲੂਸ਼ਨ ਦੀ। ਤਾਂ ਇਹਦਾ ਵੀ ਇੱਕ ਬੜੀ ਵਧੀਆ ਚੀਜ਼ ਹੈ। ਦਿਸ ਐਸੇ ਵਿਲ ਆਰਟੀਕੂਲੇਟ ਹੈ, ਠੀਕ ਹੈ, ਇਹ ਉੱਪਰ ਹਾਫ ਰਹਿ ਗਿਆ ਸੀ ਵਰਡ, ਕੋਈ ਨਾ। ਦਿਸ ਐਸੇ ਵਿਲ ਆਰਟੀਕੂਲੇਟ ਸਮ ਆਫ ਇਟਸ ਪ੍ਰੋਬਲਮਸ। ਕਹਿੰਦਾ ਜਿਹੜਾ ਐਸੇ ਹੈਗਾ ਇਹ ਐਕਸਪਲੇਨ ਕਰੂਗਾ ਕੁਝ ਕੁ ਪ੍ਰੋਬਲਮਸ ਸੱਚ ਐਜ਼, ਜਿਵੇਂ ਕਿ टास्क स्टेटमेंट 1 एंड टास्क स्टेटमेंट 2। मतलब कि एक प्रॉब्लम पहला उरे दसनी है, जी बॉडी 1 च लिखनी है, एंड जी बॉडी 2 दे विच लिखनी है, दूजी प्रॉब्लम भी इत्थे लिख देनी है। एंड प्रपोज सम पॉसिबल सॉल्यूशंस टू एलिवेट दिस। तो एक गल याद रखियो, कलियां दोने प्रॉब्लम थीसिस दे विच दसनियां ने, सोल्यूशन नहीं दसना। सोल्यूशन के लिए तो बस इन्ना लिखना है, एंड प्रपोज सम पॉसिबल सोल्यूशन टू एलिवेट दिस। ये सब तो बेस्ट मैथड है ये थीसिस नूं लिखण दा, ते एग्जाम दे विच तुहाडा एक अखर भी गलत नहीं जाएगा। इस तो जिहड़ी अगली काइंड आउंदी है बच्चे वो हैगी है पॉजिटिव और नेगेटिव डेवलपमेंट। बड़े सिंपल है, आई बिलीव दैट दिस इज, ਤੁਹਾਡੀ ਮਰਜ਼ੀ ਹੈ, ਇਹ ਪੋਜ਼ਿਟਿਵ ਹੈ ਤਾਂ ਪੋਜ਼ਿਟਿਵ, ਨੈਗੇਟਿਵ ਹੈ ਤਾਂ ਨੈਗੇਟਿਵ। ਡਿਵੈਲਪਮੈਂਟ ਮੈਂ ਬਲੀਵ ਕਰਦਾ ਇਹ ਪੋਜ਼ਿਟਿਵ ਹੈ ਜਾਂ ਇਹ ਨੈਗੇਟਿਵ ਡਿਵੈਲਪਮੈਂਟ ਹੈ। ਡਿਊ ਟੂ ਕਿਹਦੇ ਕਰਕੇ ਆ, ਉਹੀ ਗੱਲ ਟਾਸਕ ਸਟੇਟਮੈਂਟ 1 ਤੇ ਟਾਸਕ ਸਟੇਟਮੈਂਟ 2। ਜੋ ਬੋਡੀ 1 ਦੇ ਵਿੱਚ ਲਿਖਣਾ ਹੈਗਾ ਉਹ ਲਿਖਣਾ ਪੁਆਇੰਟ, ਜੋ ਬੋਡੀ 2 ਦੇ ਵਿੱਚ ਲਿਖਣਾ ਉਹ ਲਿਖਣਾ ਪੁਆਇੰਟ। ਸੋ ਜਿਹੜਾ ਆਪਣਾ ਟੌਪਿਕ ਹੈ ਪੋਜ਼ਿਟਿਵ ਤੇ ਨੈਗੇਟਿਵ ਡਿਵੈਲਪਮੈਂਟ ਦਾ, ਤਾਂ ਉਹਦੀ ਇਹ ਵਾਲੀ ਥੀਸਿਸ ਜਿਹੜੀ ਆਈ ਬਿਲੀਵ ਦੈਟ ਇਟਸ, ਜੇ ਪੋਜ਼ਿਟਿਵ ਹੈ ਤਾਂ ਪੋਜ਼ਿਟਿਵ, ਜੇ ਨੈਗੇਟਿਵ ਹੈ ਤਾਂ ਨੈਗੇਟਿਵ ਡਿਵੈਲਪਮੈਂਟ। ਡਿਊ ਟੂ ਜੋ ਤੁਸੀਂ ਬੋਡੀ 1 ਚ ਲਿਖਣਾ ਹੈ ਤੇ ਬੋਡੀ 2 ਚ ਲਿਖਣਾ ਹੈ, ਉਹਨਾਂ ਦੇ ਮੇਨ ਪੁਆਇੰਟ, ਗੱਲ ਖਤਮ। ਲਾਸਟ ਜਿਹੜੀ ਇਹਦੀ ਕਾइंड ਆਉਂਦੀ ਹੈ ਬੱਚੇ, ਦੈਟ ਇਜ਼ ਕਾਲਡ ਅ ਡਾਇਰੈਕਟ ਕੁਐਸਚਨ। ਵੀ ਕੋਈ ਅਗਰੀ ਡਿਸਐਗਰੀ ਕੁਝ ਨਹੀਂ, ਸਿੱਧਾ ਹੀ ਕੁਐਸਚਨ ਹੈਗਾ, ਤਾਂ ਆਪਾਂ ਕੁਝ ਨਹੀਂ ਲਿਖਣਾ। ਕੀ ਲਿਖਣਾ ਹੈ, ਦਿਸ ਐਸੇ ਵਿਲ ਅਟੈਂਪਟਸ ਟੂ ਐਨਾਲਾਈਜ਼। ਜਿਹੜਾ ਐਸੇ ਹੈ ਇਹ ਅਟੈਂਪਟ ਕਰੂਗਾ ਐਨਾਲਾਈਜ਼ ਕਰਨ ਦੇ ਲਈ टास्क स्टेटमेंट 1 एंड टास्क स्टेटमेंट 2। मतलब की हो गया कि जो बॉडी 1 दे विच लिखना है ओह, बॉडी 2 दे विच लिखना है ओह, एंड ऑफर्स इट्स कंक्लूजन। ते मैं तुहानू इहदा कंक्लूजन है जिहड़ा ओह ऑफर कर दूंगा। मतलब टू बी वेरी ऑनेस्ट, अग्री डिसएग्री, टू व्हाट एक्सटेंट अग्री डिसएग्री, एडवांटेज डिसएडवांटेज, एडवांटेज आउटवे डिसएडवांटेज, ठीक है, प्रॉब्लम सोल्यूशन है ना। तो पॉजिटिव नैगेटिव हो गया, तो बोथ व्यू हो गया, तो लास्ट ही अपना जो हो गया दैट इज कॉल्ड अ डायरैक्ट क्वेश्चन। सो मैं ट्राई किया कि तुहानू प्रॉपर सारे एसे दी जिहड़ियां थीसिस लाइन ने वो प्रोवाइड करा, तो एग्जाम दे विच तुहानू एक काइंड इन्हां चों आएगी ही आएगी। तो डेफिनेटली आपां इहनू फॉलो करांगे तो बहुत वधिया तरीके नाल अपना जिहड़ा स्कोर है वो आएगा ही आएगा। तो मैं अपने डिस्क्रिप्शन दे विच जिहड़ियां थीसिस लाइन नेगियां मैं तुहानू इहदी जां फोटो जां लिंक कुछ भी प्रोवाइड कर देना, तुसीं डिस्क्रिप्शन खोल के सारियां थीसिस लाइन नूं आराम नाल बैठ के भी पढ़ सकदे होगे। सो अज दी वीडियो दे विच इन्ना ही। सो उम्मीद करूंगा कि तुहानू बहुत वधिया लगी होगी वीडियो, ते हर रोज वेट करिया करो मेरी एक वीडियो दी। तद तक दे लई शुक्रिया, अलविदा, सत श्री अकाल, ते सारिआं नूं बहुत ज़्यादा प्यार। थैंक यू सो मच।